جناب دے سامنے ذاکر اہل بیت مختصر وقت واسطے ذاکر سفیر عباس آف کوٹ سرور و خطاب کر سن اور انہوں نے بعد حضرت العلامہ جناب قبلہ سید طیب رضا نقوی صاحب آف سید ورے وہ خطاب کر سن تشریف رکھو بر محمد و آل محمد صلوات سلوات پڑھو جیڑا عزدار ہے او ذاکر دا متھاج نہیں پتہ نہیں حسین دی ماں کو کون ذاکر پسند ہے نبی دی دھی نہیں آکھائے بانی میرے بچڑے دا توں دل تیرے گھبرا گئی جیڑا نال خلوص خرچ کتائی تیرے پوری تھی منشا گئی سینا دیے کوئی آوے بھامے نہ آوے میرے دھی تاں شام چوں آ گئی بے درد زمانہ کیا جانے کہ میں اجڑ حسین دی ماں گئی سینا دیے بانے گھبراوے نہیں بیا کوئی آئے نہ آوے میری اندھیاں شام چھوڑ کے آوے سن اس صدا داری دا اس تواڈے گریے دا اس تواڈی ہائے دا پتا پہلی رات قبر چ لگ سی اپنے دفن کر کے گھر والا سن کلی قبر ہو سی فرشتے آ کے سوال کرے سن من رب کا عزدار نہ بلے سی جو بڈھی ہوئی کو کا سی جھنک نہ ڈیوائے ساڈے دکھاں کو روندا رہی ہے عزدار اکسی کون میری تنہائی چ مدد کرنا لا آواز اسی پہچان میں ابر دا کٹھا ہو سینا مولا اتھا تم کو میرے رشتہ دار میری دھیاں چھوڑ گئی ہیں امام فرمیسن ساڈے من نہ لا اساں او کریم ہے کہیں دے ہدھار نہ رکھ دے عزدار اکسی مولا کیڑا ہدھار امام فرمیسن یاد کر تیڑا اپنا وطنا تیڑا اپنا شہرا مٹی تے بیٹھا میں ذاکر ساڑے دکھ پڑے آن تے اکھا نال تے نہ ہی ڈٹھا تے فقط یقین کر کے گریا کیتا ہائی میں حسین تیڑی وکالت کرن اور کہایا جتا تے کو تیڑی ادھیاں ہی چھوڑ گئی ہیں حسین دی ماں تھوڑے تے راضی ہوئے بھرا دی نسل بچائیے سے آپ کو ماں سڈن والا کوئی نہیں آخری ڈے زندگی دا شام دے بارو معمل بہ گئے سین فرمایا اما فضا اے سامنے باغ ہے باغ دے اندر ایک درخت ہے جے درخت دے نال میرے کٹھے بھرا دے سارا لسان کھڑائی نے ونج پتہ کرا درخت موجود ہے یا مسلماناں کٹا چھوڑا ہے سین دا حکم من کے دائی تے سیداں دی ساڈی تے سین ہے جلدی نال باغ دے اندر آئی ڈٹھا اس درخت موجود ہے درخت دیاں ٹہنیاں چوں بابا جی خون دے قطرے جا رہی ہیں کوئی سفید رنگ دے پکھی ہیں جڑے ہک بے دے گردنا نال گردنا ملیں دے حسین بادشاہ دے نام دے نوحہ پڑ دے زمین تے جھن دے تے مردے بین دے تڑپ یہ ملک ہے زنجبار واپس آئیے ماں مرون جی بھرا دا موئزہ کے ڈیک اور میڈیاں ماما اور میڈیاں بھینا تھوڑے پتر جیون تھوڑے بھرا جیون امام حسین بادشاہ دے ذاکر دے دعا ہی لے میرا اللہ جتنے عزدار آئے بیٹھے نے انہوں کو ہوں تاہی موت نہ دے میں جے تاہی شام دے سین دے زوار نہ بنا میں میرے اللہ اون تے عزاداراں کو موت نہ دے میں جے تے کربلا دا زوار نہ بنا میں میرے اللہ جڑے عزادار حج تک ہنے مولا پوری کریں میری ماما بہنا تھوڑے پتر جیون تھوڑے بھرا جیون بابا جی پردادار عورتوں نے فطرت شامل ہوندا ہے کہنا بھرا مار ونجے عورتاں ہک بے دے گل چ بہیں چ پیندیاں بڑے دکھے دکھے وہن کریں کوئی ایڈی لوٹی تے دکھی آئی علی دی دھی درخت کو ہان نہ لائے سے بڑے دکھے دکھے وہن کیتے سے وہن کر کے دیا آیو میرا مظلوم ویرونا آدی آیو میرا تس ویرونا آیو میرا پترا مویا ویرونا آیو میرا بھراما مویا ویرونا وہن پائی کریں دیا شبیر پکھی مرد وہن دے جڑا زدار ہے ذاکر دا محتاج نہیں ذکر دی قسم ہے بھیڑ میرا دل ناد وین پئی کرے دی آئی ایک کمینہ جے دے ہتھ چ ظلم دا سامان ہے جے علی حسین دا
ਤੇ ਸਰ ਤੇ ਜ਼ਰਬ ਮਾਰੀਏ ਜ਼ਰਬ ਤੇ ਲਗਣਾ ਆਇਆ ਖੂਨ ਦਾ ਫੁਆਰਾ ਜਾਰੀ ਹੋਇਆ ਏ ਮਲਕੇ ਜ਼ੰਜਬਾਰ ਦੇ ਵਾਲ ਖੁੱਲ ਗਏ ਨੇ ਬਈ ਵਦਾਉ ਕਿਆ ਦੀ ਮੌਲਾ ਸਜਾਦ ਮਾਂ ਮਰ ਗਈਆ ਇਮਾਮ ਫਰਮਾਇਆ ਫੁੱਫੀ ਅੰਮਾ ਵਤਨ ਤੇ ਮਰਿਆ ਕਦੇ ਮਰਨ ਦੇ ਮੁੱਲ ਪਵੇਣਾ ਵੈਣ ਕਰਕੇ ਮੌਲਾਦ ਨੇ ਨਾ ਰੋ ਮੈਂ ਕੋਈ ਕਫਾਨ ਮੰਗਣਾ ਅਲੀ ਬਾਦਸ਼ਾਹ ਜੀਆਂ ਦੀ ਮੇਰੀ ਅੰਮਾ ਮਾਂ ਭੈਣਾ ਨਾ ਰੋ ਮੈਂ ਕੋਈ ਕਫਾਨ ਮੰਗਣਾ ਸੈਣਾ ਦੀ ਮੇਰਾ ਲਾਲ ਮੈਂ ਕੋ ਪਾਕੇ ਤੇ ਕੋ ਬਾਜ਼ਾਰ ਖਾ ਗਏ ਨੇ ਤੇ ਕੋ ਨਿਰਵਾਰ ਖਾ ਗਏ ਨਾ ਅਗਾਦਾਰੋ ਮਾਵਾਂ ਦੀਆਂ ਝੋਲੀਆਂ ਚੁਮਾ ਸਾਹਿਬ ਸੁਣਨ ਲੱਗਿਓ ਕੋਈ ਦੁਨੀਆਂ ਤੋਂ ਟੁਰ ਜਾਏ ਗੁਸਲ ਦੀ ਜ਼ਰੂਰਤ ਹੁੰਦੀ ਹੈ ਪਰ ਇਹਨਾਂ ਕੋ ਨਹੀਂ ਹੁੰਦੀ ਆ ਆਏ ਪਾਕੇ ਨੇ ਗਏ ਪਾਕੇ ਨੇ ਅੱਲਾ ਦੀ ਕੈਨਾਤ ਕਣ ਪਹੁੰਚਾਉਣ ਵਾਸਤੇ ਨੂਰੀ ਕੈਨਾਤ ਦਾ ਪਰਦਾ ਲੱਗਾ ਹੋਇਆ ਹੈ ਹੰਡੋਏ ਪਿਓ ਤੇ ਪੋਤਰੀ ਮਾਂ ਬਾਣੀ ਘੇਨਾ ਵਿਆ ਕਿਨਾ ਡਾਡੀ ਸਾਡੀ ਮਾਂ ਕੋ ਗੁਸਲ ਦੇ ਜ਼ਿਕਰ ਦੇ ਕਾ ਸਮੇਂ ਹੀ ਹੋਵੇ ਲਾਈ ਦੀ ਕਰਦਾ ਸ਼ੁਰੂ ਹੋਇਆ ਰਾਤ ਢਲ ਗਈ ਆ ਹਕਲ ਮਾਰ ਕੇ ਮਲਕਾ ਜ਼ੰਜਬਾਰਾਂ ਦੀ ਮੌਲਾ ਸਜਾਦ ਇੱਕੇ ਸਵਾਲ ਦਾ ਜਵਾਬ ਦੇ ਇਮਾਮ ਫਰਮਾਇਆ ਡਾਡੀ ਅੱਲਾ ਦੀ ਕੈਨਾਤ ਚ ਕਿਹੜਾ ਮਸਲਾ ਹੈ ਜਿਹੜਾ ਤੂੰ ਨੀ ਮੈਂ ਜਾਣਦੀ ਭਾਈ ਵਦਾ ਕਿਆ ਦੀ ਮੌਲਾ ਸਜਾਦ ਇਸੇ ਸਵਾਲ ਦਾ ਜਵਾਬ ਦੇ ਮਈਤ ਗੁਜਾ ਖੁਸ਼ ਰਹਿ ਜਾਏ ਇਮਾਮ ਫਰਮਾਇਆ ਨਹੀਂ ਡਾਡੀ ਪਾਣੀ ਜ਼ਰੂਰ ਪਾਵਣਾ ਆ ਵੈਣ ਕਰਕੇ ਆਦੀ ਮੇਰਾ ਲਾਲ ਤੇਰੀ ਮਾਂ ਤੇ ਮਈਆ ਤੇ ਪਾਣੀ ਪੈਂਦੀ ਆ ਮਈਆ ਤਾਂ ਹਾਲ ਵਹਿੰਦਾ ਹੈ ਵੈਣ ਕਰਕੇ ਆਦੀ ਨਪਾ ਮੈਂ ਸਜਾਦ ਬਚੈਂਦੀ ਬੋਲੋ ਮੇਰੇ ਨਾਲ ਗੁਸਲ ਦੇ ਬਾਅਦ ਕਫਨ ਦੀ ਜ਼ਰੂਰਤ ਇਮਾਮ ਫਰਮਾਇਆ ਡਾਡੀ ਮੈਨੂੰ ਬਾਜ਼ਾਰ ਖਾ ਗਏ ਨਾ ਮੈਨੂੰ ਨਿਰਵਾਰ ਖਾ ਗਏ ਨਾ ਪੁਰਾਣੀ ਆਬਾਦ ਕਫਨ ਮੇਰੀ ਰੁਲ ਮਈ ਖੁੱਬੀ ਗੁੜੇ ਸ਼ਾ ਜ਼ਿਕਰ ਦੀ ਕਸਮ ਹੈ ਜ਼ਿਕਰ ਆਲਾ ਦੀ ਕਸਮ ਇਸ ਤੋਂ ਵੱਡੇ ਮਸਾਇਬ ਨਹੀਂ ਹੁੰਦੇ ਆ ਮੇਰੀ ਅੰਮਾ ਭੈਣਾ ਗੁਸਲ ਕਫਨ ਦੇ ਬਾਅਦ ਚਾਰ ਪਾਈ ਦੀ ਜ਼ਰੂਰਤ ਹੁੰਦੀ ਹੈ ਕਿਆਮਤ ਦਾ ਮੰਜ਼ਰ ਆਈ ਗੁਸਲ ਕਫਨ ਦੇ ਬਾਅਦ ਚਾਰ ਪਾਈ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ ਮਿੰਬਰ ਦੀ ਕਸਮ ਹੈ ਕੋਈ ਪਲੰਗ ਨਹੀਂ ਕੋਈ ਚਾਰ ਪਾਈ ਨਹੀਂ ਆ ਮੇਰੇ ਬਿਮਾਰ ਇਮਾਮ ਚੰਦ ਲੱਕੜੀਆਂ ਇਕੱਠੀਆਂ ਕੀਤੀਆਂ ਜਹਿੰਦੇ ਤੇ ਮਾਂ ਦਾ ਮਈਆ ਸਮਾਇਆ ਨੇ ਅਗਲੇ ਪਾਵੇ ਨੂੰ ਪਿਓ ਤੇ ਪੁੱਤਰ ਛਾਏ ਨਾ ਮੇਰੀਆਂ ਮਾਵਾਂ ਭੈਣਾਂ ਤੋੜੇ ਬੁੱਢੜੀ ਆਈ ਆ ਪਿਛਲੇ ਡੂਵੇ ਪਾਵੇ ਛਾਏ ਸਾ ਹਰ ਕਦਮ ਤੇ ਆਦੀ ਹੈ ਹੌਲੇ ਟੁਰੋ ਬਾਜ਼ਾਰ ਖਾ ਗਏ ਨਾ ਸੈਣ ਫਰਮਾਇਆ ਮੇਰਾ ਮੁਹਾਰੀ ਬਚੜਾ ਮੇਰਾ ਬਿਮਾਰ ਇਮਾਮ ਬਚੜਾ ਅਲੀ ਦੀ ਧੀ ਤੇ ਕੋ ਕੰਬਲੇ ਦੀਏ ਮੇਰਾ ਅਕਬਰ ਬੁਲਾ ਮੇਰਾ ਕਾਸਿਮ ਬੁਲਾ ਮੇਰਾ ਨਾਨਾ ਬੁਲਾ ਮੇਰਾ ਬਾਬਾ ਅਲੀ ਬੁਲਾ ਮੇਰਾ ਹਸਨ ਭਿਰਾ ਬੁਲਾ ਜਿਹੜੇ ਅਲਮਾਲੇ ਦੇ ਮੁਰੀਦ ਆਏ ਬੈਠਿਓ ਆਖਰੀ ਵੈਣ ਸੈਣ ਕੀਤਾ ਹੈ ਆਦੀਆ ਮੇਰਾ ਬਿਮਾਰ ਇਮਾਮ ਬਚੜਾ ਮੇਰਾ ਮਾਣ ਭਿਰਾ ਬੁਲਾ ਮੇਰੇ ਮੌਲਾ ਕਰਬਲਾ ਦੇ ਪਾਸੇ ਬਾਈ ਵਧਾਈਆਂ ਅਕਲ ਮਾਰ ਕੇ ਆਦੇ ਖੜੇ ਨੇ ਵੈਣ ਕਰਕੇ ਆਦਰ ਮੇਰੇ ਲਾਲ ਉੱਠ ਛੋੜ ਮਜ਼ਾਰ ਹੁਣ ਸ਼ਾਮ ਜੁਲਾਏ ਮੇਰੇ ਨਾਨੇ ਦੀਆ ਤਸਵੀਰੇ ਮਰ ਗਈਆ ਪਰਦੇਸ ਦੇ ਵਿੱਚ ਲੈਲਾ ਦਾ ਪਤਾ ਮਨੀਰੇ ਗੱਲਾਂ ਮੁੱਕੀਆਂ ਨਾ ਨੂਰ ਦੀਆਂ ਮਾਰੀਆਂ ਲਾਂਬਣੀਆਂ ਸ਼ੁਰੂ ਹੋਈਆਂ ਪਹਿਲੇ ਪਹਿਲੇ ਆਵਾਜ਼ ਹੈ ਜਾਗ ਮੈਂ ਮੁਹੰਮਦ ਆ ਗਈਆਂ ਵੱਤ ਆਵਾਜ਼ ਹੈ ਜਾਗ ਮੈਂ ਅਲੀਆ ਮੈਂ ਹਸਨ ਅਮੀਰਾ ਵੱਤ ਆਵਾਜ਼ ਆਇਆ ਅੱਖਾਂ ਫਾਲ ਉਹ ਜਿਹੜੇ ਅੱਗਿਆਂ ਮੈਂ ਨਾਲ ਆਏ ਨੋ ਅਮੀਰਾ ਉਹ ਮੈਂ ਕਰਬਲਾ ਗਰੀਬਾ ਹੁਸੈਨ ਦਾ ਨਾਮ ਆਏ ਕਫਨ ਦੇ ਬੰਦ ਖੁੱਲ ਗਏ ਨਾ ਭਾਈ ਵਦਾ ਕਿਆ ਦੀ ਸ਼ਬੀਰ ਕੋਈ ਕੋਈ ਸ਼ਾਮ ਆਈ ਤਾਂ ਭੈਣ ਹਾਜ਼ਰ ਰਹੀ ਆ ਭੈਣ ਕਰ ਕਿਆ ਦੀ ਰਹੀਆ ਪੱਥਰ ਛਲੈਂਦੀ ਆ ਉਹ ਬਾਜ਼ਾਰ ਦੇ ਵਿੱਚ ਜਿਗਰਾਂ ਹੁਸੈਨ ਦੀ ਮਾਂ ਤੇਰੇ ਤੇਰਾ ਦਿਓ ਅਲੀ ਦੀਆਂ ਧੀਆਂ ਤੇਰੇ ਤੇਰਾ ਦਿਓ ਨੂਰ ਦੀਆਂ
ਸਾਰੀਆਂ ਜਲਦੀਆਂ ਨਾ ਹਰ ਕੋਈ ਰੋਂਦ ਪਏ ਨਾ ਇਮਾਮ ਫਰਮਾਇਆ ਮੇਰੀ ਧੀ ਨੂੰ ਖਾਂਦੇ ਹਾਲ ਆ ਭਾਈ ਵਦਾ ਕਿਆ ਜੇ ਮੇਰਾ ਸੋਹਣਾ ਬਾਬਾ ਕਰਬਲਾ ਦੇ ਜਿਹੜੇ ਹਾਲਾਤ ਪੁੱਛੇ ਤਾਂ ਗੁੜ ਸਹਿੰਦੀਆ ਅਕਬਰ ਦੀ ਮਰਜ਼ੀ ਕਾਸਮ ਦੇ ਟੁਕੜੇ ਫਿਰਾ ਦੀਆਂ ਤੇਰਾ ਦਰਬਾ ਇਮਾਮ ਫਰਮਾਇਆ ਨਾ ਪੁੱਛਦਾ ਤੇਰੇ ਅਕਬਰ ਨੂੰ ਮਰਜ਼ੀ ਕਹੇ ਮਾਰੀਏ ਨਾ ਪੁੱਛਦਾ ਤੇਰੇ ਕਾਸਮ ਦੇ ਟੁਕੜੇ ਕਿਵੇਂ ਹੋਏ ਨਾ ਸਾਰੇ ਡੁੱਕ ਨਾ ਪੁੱਛਣਾ ਚਾਹੁੰਦਾ ਇੱਕ ਡੁੱਕ ਦਾ ਜਵਾਬ ਦੇ ਤੇਰੇ ਗਾਦੀ ਵੀਰ ਦੀ ਜ਼ਿੰਦਗੀ ਵਿੱਚ ਤੇਰਾ ਫਲਕ ਨੇ ਦੇਖਿਆ ਸਾਇਆ ਨਹੀਂ ਆ ਮੈਂ ਸਿੱਖਦਾ ਤੁਰਿਆ ਦੁਨੀਆ ਦੂਰ ਤੇ ਮੇਰੇ ਨਾਲ ਲਾਇਆ ਨਹੀਂ ਆ ਉਹ ਕਿਵੇਂ ਬੋਲੀ ਜੀ ਕਰਾਂ ਆਖਰੀ ਵੈਣ ਕਰਨਾ ਚਾਹੁੰਦਾ ਜਿਹੜੇ ਧੀਆਂ ਦੇ ਪਿਓ ਮਜਲਿਸ ਵਿੱਚ ਆਏ ਬੈਠੇ ਹੋ ਪਿਓ ਨੂੰ ਪੁੱਛੇ ਦੀ ਜਵਾਬ ਦਿੱਤਾ ਜਾਂ ਕੋਈ ਨਾ ਭਾਈ ਵਦਾ ਕਿਆ ਜੀ ਮੇਰਾ ਸੋਹਣਾ ਬਾਬਾ ਪੁੱਛੇ ਤਾਂ ਜਵਾਬ ਸੋਹਣਾ ਚੱਡਾ ਬੋਲੀਆ ਨਾਲ ਸ਼ਰਾਬੀ ਦੇ ਆ ਰੱਬ ਜਾਣੇ